ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸਵਾਗਤ ਹੈ ਜੀ ਤੁਹਾਡਾ ਆਪਣੇ YouTube ਚੈਨਲ ਐਗਜ਼ਾਮ ਜੋਬ ਹੱਬ ਦੇ ਵਿੱਚ। ਤੇ ਦੋਸਤੋ ਵੀਡੀਓ ਦੇ ਵਿੱਚ ਗੱਲ ਕਰਾਂਗੇ PSSB ਦੇ ਜੋ ਪਿਛਲੇ ਦਿਨੀ ਜੋ ਟਾਈਪਿੰਗ ਟੈਸਟ ਹੋਇਆ ਸੀ ਉਸ ਦਾ ਜੋ ਰਿਜ਼ਲਟ ਆ ਚੁੱਕਿਆ ਹੈ ਤੇ ਜਿਨ੍ਹਾਂ ਕੈਂਡੀਡੇਟ ਨੇ ਇਸ ਫਾਰਮ ਨੂੰ ਭਰਿਆ ਸੀ ਉਹ ਇਸ ਵੀਡੀਓ ਨੂੰ ਚੈੱਕ ਕਰ ਸਕਦੇ ਨੇ। ਤੇ ਉਸ ਤੋਂ ਪਹਿਲਾਂ ਜੇਕਰ ਤੁਸੀਂ ਨਵੇਂ ਆਏ ਹੋ ਇਸ ਚੈਨਲ ਦੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਚੱਲਦੇ ਹਾਂ ਅੱਜ ਦੀ ਇਸ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੀ ਹੋਵੇਗਾ ਕਿ ਪਿਛਲੇ ਕੱਲ ਜੋ ਟਾਈਪਿੰਗ ਟੈਸਟ ਸੀ ਕਲਰਕ ਦਾ, ਕਲਰਕ ਅਕਾਊਂਟ ਪੋਸਟ ਦਾ, ਕਲਰਕ IT ਪੋਸਟ ਦਾ, ਕਲਰਕ ਲੀਗਲ ਪੋਸਟ ਦਾ ਤੇ ਉਹਨਾਂ ਸਾਰਿਆਂ ਦੇ ਜੋ ਰਿਜ਼ਲਟ ਆ ਚੁੱਕੇ ਹਨ। ਕਲਰਕ ਡਾਟਾ ਐਂਟਰੀ ਕਮ ਆਪਰੇਟਰ ਦਾ ਜੋ ਰਿਜ਼ਲਟ ਆ ਚੁੱਕਿਆ ਹੈ। ਤੇ ਦੋਸਤੋ ਤੁਸੀਂ ਸਾਰੀਆਂ ਪੋਸਟਾਂ ਦੇ ਅਲੱਗ-ਅਲੱਗ ਜੋ ਟਾਈਪਿੰਗ ਟੈਸਟ ਦਾ ਰਿਜ਼ਲਟ ਹੈ ਉਹ ਤੁਸੀਂ ਚੈੱਕ ਕਰ ਸਕਦੇ ਹੋ। ਤੇ ਇਸ ਸਾਰੀਆਂ ਜੋ PDF ਦਾ ਲਿੰਕ ਤੁਹਾਨੂੰ ਸਾਡੇ ਟੈਲੀਗ੍ਰਾਮ ਚੈਨਲ ਤੇ ਮਿਲ ਜਾਵੇਗਾ ਐਗਜ਼ਾਮ ਜੋਬ ਹੱਬ ਆਫੀਸ਼ੀਅਲ ਦੇ ਉੱਤੇ। ਤੁਸੀਂ ਉੱਥੋਂ ਜਾ ਕੇ ਸਾਰੀਆਂ PDF ਨੂੰ ਚੈੱਕ ਕਰ ਸਕਦੇ ਹੋ। ਤੇ ਇੱਥੇ ਦੇਖ ਸਕਦੇ ਹੋ ਸਭ ਤੋਂ ਪਹਿਲਾਂ ਜੀ ਅੱਜ ਦੀ ਡੇਟ ਹੈ ਰਿਜ਼ਲਟ ਆਫ ਟਾਈਪਿੰਗ ਟੈਸਟ ਡੇਟਡ 8/9/2023 ਫॉर ਦੀ ਪੋਸਟ ਆਫ ਕਲਰਕ ਐਡਵਰਟਾਈਜ਼ਮੈਂਟ ਨੰਬਰ 15 ਆਫ 2022। ਅਸੀਂ ਪਹਿਲੀ ਪੋਸਟ ਜਾਣੀ ਕਿ ਜਿਹੜੇ ਵੀ ਕੈਂਡੀਡੇਟ ਜਿਨ੍ਹਾਂ ਨੇ ਕਲਰਕ ਦਾ ਫਾਰਮ ਭਰਿਆ ਸੀ ਤੇ ਉਹਨਾਂ ਦਾ ਜੋ ਟਾਈਪਿੰਗ ਟੈਸਟ ਦਾ ਰਿਜ਼ਲਟ ਹੈ ਉਹ ਆ ਚੁੱਕਿਆ ਹੈ। ਤੁਸੀਂ ਇੱਥੇ ਚੈੱਕ ਕਰ ਸਕਦੇ ਹੋ। ਤੇ ਦੋਸਤੋ ਦੇਖ ਸਕਦੇ ਹੋ ਇੱਥੇ ਜੋ PDF ਹੈ ਡਾਊਨਲੋਡ ਹੋ ਚੁੱਕੀ ਹੈ। ਰਿਜ਼ਲਟ ਆਫ ਟਾਈਪਿੰਗ ਟੈਸਟ ਪੋਸਟ ਕਲਰਕ ਐਡਵਰਟਾਈਜ਼ਮੈਂਟ ਨੰਬਰ ਦੇਖ ਸਕਦੇ ਹੋ ਹੈਲਡ ਔਨ 8 ਸਤੰਬਰ 2023 ਨੂੰ। ਤੇ ਇੱਥੇ ਦੇਖ ਸਕਦੇ ਹੋ ਕੈਂਡੀਡੇਟ ਦੀ ਜੋ ਡਿਟੇਲ ਹੈ ਜਿਵੇਂ ਕਿ ਕੈਂਡੀਡੇਟ ਦਾ ਰੋਲ ਨੰਬਰ, ਐਪਲੀਕੇਸ਼ਨ ਨੰਬਰ, ਰਿਟਨ ਟੈਸਟ ਰੋਲ ਨੰਬਰ, ਟਾਈਪਿੰਗ ਟੈਸਟ ਰੋਲ ਨੰਬਰ। ਤੇ ਉਸ ਤੋਂ ਬਾਅਦ ਦੇਖ ਸਕਦੇ ਹੋ ਜੋ ਨਿਤਿਸ਼ ਬਿਸ਼ਨੋਈ ਜੋ ਕੈਂਡੀਡੇਟ ਹਨ। ਤੇ ਉਸ ਤੋਂ ਬਾਅਦ ਫਾਦਰ ਨੇਮ, ਡੇਟ ਆਫ ਬਰਥ, ਜੈਂਡਰ, ਕੈਟਾਗਰੀ। ਤੇ ਉਸ ਤੋਂ ਬਾਅਦ ਕੈਂਡੀਡੇਟ ਕੁਆਲੀਫਾਈ ਹੈ ਨਹੀਂ ਕੁਆਲੀਫਾਈ ਤੇ ਰਿਟਨ ਐਗਜ਼ਾਮੀਨੇਸ਼ਨ ਦੇ ਵਿੱਚੋਂ ਕਿੰਨੇ ਨੰਬਰ ਹਨ ਉਹ ਤੁਸੀਂ ਇੱਥੇ ਚੈੱਕ ਕਰ ਸਕਦੇ ਹੋ। ਤੇ ਇਸ ਤਰ੍ਹਾਂ ਇਸ ਸਾਰੀ ਜੋ PDF ਨੂੰ ਦੇਖ ਸਕਦੇ ਹੋ 15 ਜੋ ਪੇਜ ਹਨ ਇਸ PDF ਦੇ। ਤੇ ਦੋਸਤੋ ਧਿਆਨ ਨਾਲ ਇੱਥੇ ਚੈੱਕ ਕਰ ਸਕਦੇ ਹੋ ਕਿ ਇਹ ਸਿਰਫ ਇਕੱਲੀ ਕਲਰਕ ਪੋਸਟ ਵਾਸਤੇ ਜੋ ਰਿਜ਼ਲਟ ਹੈ ਉਹ ਇੱਥੇ ਦੱਸ ਰਿਹਾ ਹਾਂ। ਉਸ ਤੋਂ ਬਾਅਦ ਤੁਸੀਂ ਨੈਕਸਟ ਪੋਸਟ ਵਾਸਤੇ ਜਿਵੇਂ ਕਿ ਬਹੁਤ ਸਾਰੇ ਕੈਂਡੀਡੇਟ ਨੇ ਜੋ ਕਲਰਕ ਅਕਾਊਂਟ ਦਾ ਜੋ ਫਾਰਮ ਭਰਿਆ ਹੋਵੇਗਾ ਉਸ ਦੀ ਵੀ ਲਿਸਟ ਆ ਚੁੱਕੀ ਹੈ। ਉੱਥੇ ਤੁਸੀਂ ਲਿਸਟ ਨੂੰ ਇਹ ਚੈੱਕ ਕਰ ਸਕਦੇ ਹੋ। ਇਸ ਦਾ ਇੱਕ ਹੀ ਪੇਜ ਹੈ ਕਲਰਕ ਅਕਾਊਂਟ ਦੇ ਜੋ ਕੈਂਡੀਡੇਟ ਹਨ। ਤੇ ਇਹ ਦੇਖ ਸਕਦੇ ਹੋ ਕਿ ਤਿੰਨੇ ਕੈਂਡੀਡੇਟ ਐਬਸੈਂਟ ਹਨ। ਤੇ ਇਹਨਾਂ ਵਿੱਚੋਂ ਕੋਈ ਵੀ ਕੈਂਡੀਡੇਟ ਜੋ ਰਿਟਨ ਐਗਜ਼ਾਮੀਨੇਸ਼ਨ ਜੋ ਟਾਈਪਿੰਗ ਟੈਸਟ ਦੇਣ ਲਈ ਨਹੀਂ ਗਿਆ ਹੈ। ਉਸ ਤੋਂ ਬਾਅਦ ਗੱਲ ਕਰਦੇ ਹਾਂ ਜੋ ਕਲਰਕ IT ਪੋਸਟ ਵਾਸਤੇ। ਤੇ ਜੇਕਰ ਤੁਸੀਂ ਇਸ ਦਾ ਫਾਰਮ ਭਰਿਆ ਸੀ ਤੇ ਇਹ ਦੇਖ ਸਕਦੇ ਹੋ ਕਿ 2 ਕੈਂਡੀਡੇਟ ਸੀ ਜਿਨ੍ਹਾਂ ਵਿੱਚੋਂ ਇੱਕ ਐਬਸੈਂਟ ਸੀ ਤੇ ਇੱਕ ਕੁਆਲੀਫਾਈ ਹੈ। ਤੇ ਉਸ ਦੇ ਨਾਲ ਤੁਸੀਂ ਦੂਜੀ ਡਿਟੇਲ ਵੀ ਚੈੱਕ ਕਰ ਸਕਦੇ ਹੋ। ਕਲਰਕ ਲੀਗਲ ਦੇ ਜਿਨ੍ਹਾਂ ਨੇ ਫਾਰਮ ਭਰਿਆ ਸੀ ਉਹ ਵੀ ਚੈੱਕ ਕਰ ਸਕਦੇ ਹਨ ਜਿਨ੍ਹਾਂ ਕਿ 3 ਦੇ ਪੇਜ ਹਨ ਇਸ PDF ਦੇ। ਤੇ ਇਹ ਕਲਰਕ ਲੀਗਲ ਪੋਸਟ ਵਾਸਤੇ ਜੋ ਮੈਂ ਰਿਜ਼ਲਟ ਦੱਸ ਰਿਹਾ ਹਾਂ ਤੁਸੀਂ ਇਸ ਨੂੰ ਚੈੱਕ ਕਰ ਸਕਦੇ ਹੋ। ਉਸ ਤੋਂ ਬਾਅਦ ਅਸੀਂ ਗੱਲ ਕਰਦੇ ਹਾਂ ਲਾਸਟ ਪੋਸਟ ਦੀ ਕਲਰਕ ਕਮ ਡਾਟਾ ਐਂਟਰੀ ਆਪਰੇਟਰ ਬਾਰੇ। ਤੇ ਇਹਨਾਂ ਦੀ ਵੀ ਜੋ ਟਾਈਪਿੰਗ ਟੈਸਟ ਦਾ ਰਿਜ਼ਲਟ ਲਿਸਟ ਹੈ ਡਾਊਨਲੋਡ ਹੋ ਚੁੱਕੀ ਹੈ। ਇਸ ਦੇ 18 ਪੇਜ ਹਨ। ਤੇ ਦੇਖ ਸਕਦੇ ਹੋ ਕਿਹੜੇ ਕੈਂਡੀਡੇਟ ਇਸ ਦੇ ਵਿੱਚ ਕੁਆਲੀਫਾਈ ਹਨ, ਕਿਹੜੇ ਐਬਸੈਂਟ ਹਨ, ਕਿਹੜੇ ਨੋਟ ਕੁਆਲੀਫਾਈ ਹਨ ਤੇ ਰਿਟਨ ਐਗਜ਼ਾਮੀਨੇਸ਼ਨ ਦੇ ਵਿੱਚੋਂ ਕਿੰਨੇ ਨੰਬਰ ਹਨ ਕੈਂਡੀਡੇਟ ਦੇ ਉਹ ਤੁਸੀਂ ਇੱਥੇ ਚੈੱਕ ਕਰ ਸਕਦੇ ਹੋ। ਤੇ ਦੋਸਤੋ ਇਹ ਸਾਰੀ ਡਿਟੇਲ ਹੈ। ਜੇਕਰ ਤੁਸੀਂ ਵੀ ਇਹਨਾਂ ਵਿੱਚੋਂ ਕਿਸੇ ਵੀ ਇੱਕ ਪੋਸਟ ਨੂੰ ਭਰਿਆ ਸੀ ਟਾਈਪਿੰਗ ਟੈਸਟ ਦੇਣ ਗਏ ਸੀ ਤੁਸੀਂ ਰਿਜ਼ਲਟ ਨੂੰ ਚੈੱਕ ਕਰ ਸਕਦੇ ਹੋ। ਤੇ ਆਈ ਹੋਪ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ। ਪਲੀਜ਼ ਵੀਡੀਓ ਨੂੰ ਲਾਈਕ ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਚੈਨਲ ਨੂੰ। ਤੇ ਮਿਲਦੇ ਹਾਂ ਕਿਸੇ ਹੋਰ ਅਗਲੀ ਵੀਡੀਓ ਦੇ ਵਿੱਚ। ਜੈ ਹਿੰਦ ਜੈ ਭਾਰਤ।